खन्ने आना, खन्ने वाले दोस्तों नूं मिलना हमेशा ही बहुत मेरे लिए उत्साह वाली प्रेरणा वाली गल हुंदा, ते होर सोचण लई होर चंगा लिखण दा इक चाह बनदा। ते वैसे मैनूं तां लगदा सी कि दोस्तों ने किताब, क्योंकि बहुत देर बाद दोबारा छपी, पहलां तां छपण भी वाहवा देर हुई, ते 7-8 साल च लिखे गए सी 15 लेख। फिर यह सलाह बनी कि सिद्धार्थ जी ये स्कैच बनाउण, तो उन्होंने मैं दिती तो बहुत खुश होए, कहिंदे मैं बहुत मेहनत नाल स्कैच बनाऊंगा, मैंने उन्हें 2-3 दिन गल्लां सुना के मोड़ता दिलियों। दूजी बार गया तो उन्हें 2 चैप्टर पढ़े नहीं, कहिंदे मैं कलर्ड पेंटिंग बनावांगा इहदियां, फिर 3-4 दिन मैंने गल्लां सुना के मोड़ता। तो फिर उन्होंने 3-4 वारी वह कहिंदे मैं पूरी सीरीज़ बड़ियां सीरीयसली पेंटिंग की तैयार करूँगा, फिर मैं वह एग्जिबिट करूँगा, तो उन्होंने आप किताब वरत लाँगे। तो इंज करते करवाते 2.5 साल उन्होंने भी लाए, तो 2016 च छपी, तो 2019 च मुक गया सी इहदा पहला एडिशन, तो वह जनवरी फरवरी च वो कोविड आ गया, तो 2 साल वो करके लंघ गया। तो अं चाहते तो अभी कि सतीश जी दूजी बार भावें जिमें बलविंदर होना भी विराए से भी सादे जहा तरीके छाप लैन, ताकि वध पाठक उन्होंने खरीद पढ़ सकन, पर उन्हें अपना चा कायम रखिया पहला वागू ही छापी, जा पहला नालों भी थोड़ी वधिया करके ही छापी। तो मैं लगता सी अज बलविंदर होना ने इनू रिलीज़ करना, मेरा काम तो सर फोटो फाटो चुकाना ही है कोई। तो जितों तक इस किताब का संबंध है, मैंने 2-3 गल्लां बचपन तो हॉन्ट कर दियां सी। एक तो यह सी जदों रविदास महाराज का साडे पिंड गुरपुरब मनाउंदे सी, तां जट्टां दीआं बीबीआं कहिंदीआं हुंदीआं सी, मैं उह शब्द वरत ही लैंदा है शायद संविधानिक तौर ते वरजत्या, तो कहिंदीआं हुंदीआं चमारां दे गुरू दा अज गुरपुरब है। तो मैनूं गल बड़ी अजीब लगदी सी भई गुरु ग्रंथ साहिब नाले कहिंदे सिक्खां सारिआं दा गुरु आ, तो फिर सिखा का ज जटा का गुरु क्यों नहीं है। दूजा ही कहना कि 10 पातशाहियां की जोत गुरु ग्रंथ साहब, तो पता लगे कि बाणी तो 34 की है, तो 32 गुरु क्यों नहीं, 32 की जोत क्यों नहीं जे गुरुआ। दूजे पास कहने बाणी गुरु गुरु है बाणी, तो 10 गुरुआ तो 6 की बाणी आ, जा फिर 6 की जोत कहो। ये सवाल खलबली जो पैदा करते रहे, बाद फिर मैं इन्होंने इस तरह से नजिठण की कोशिश की। तो अगर हमारा सवाल कि जोड़े भगत बाणी कर रहे उन्होंने जात के लोग कहें कि इन्होंने गुरु कहो सतगुरु कहो, तो जोड़े उन्होंने जात तो बहरे आते भगत कहो, ये मसला भी रहा, गल उन्नी भी नहीं वो मननी होंगी, उन्नी भी नहीं मननी होंगी, तो ये रौला जरूर पिया रहा। इन भी मैं थोड़ा रिजोल्व करना चाहता कि विचली गल की आ, तो जिन्होंने गुरु 10 गुरु जिन्हों की बाणी आना गुरु मानते सतगुरु कहें भगत, सो भगत सतगुरु हमारा तीजे पातशाह दी लाइन है। तो फिर उन्होंने सिखा दे तो महागुरु हो गए, दादा गुरु हो गए, तो दादा गुरु का सत्कार गुरु नालों ज़्यादा होंगे, पर असं उन्होंने उन्होंने बाणी भी ऐ ही लें जिमें कोई गैसट आइटम पाई होंगी ना गुरु ग्रंथ साहब सा सिखा च, इदा का हिसाब जहा है। ये भी मेरिया तकलीफा सगिया। तो एक मैं आर्टिकल लिखा मेरी पहली वार्तक की किताब चाह कबीर साहब बारे, कि बहुत सारी बाणी आ जी सूँ लगती कि 10वें पातशाह की बाणी है, जिमें सूरा सो पहचानिए लरे दीन के हेत पुरजा पुरजा कट मरे कबू ना छड़े के, ये सानू लगता है कि गुरु गोबिंद सिंह की उक्ति है, जबकि यह कबीर साहब की है। जो जो तो खेत प्रेम खेलन का चाहो सिर धर तली गली मुरियाओ, यह भी सानू गुरु गोबिंद सिंह महाराज की लाइन लगती, जबकि गुरु नानक साहब की है जेडे उन्होंने तो 2 सदियां पहला होए। तो गुरु नानक साहब की लाइन ने बड़ी सादी आ, जो तो प्रेम खेलन का चाहो सिर धर तली गली मुरियाओ, बड़ी सिंपल लाइन है, पर इसका जोड़ा ये तो थोड़ा कठिन रूप है, वो उन्होंने तो 1 सदी पहला हुए कबीर साहब ने लिखा, जे तो खेल भ्रम की सीस काट कर गोए, गोए होंगे खिदो, जे तो खेल भ्रम की सीस काट कर गोए, खेलत खेलत हाल कर जो होए सो होए। तो ये मैं लगता भी इसकी व्याख्या ही है गुरु नानक साहब की फसल। तो मैं लगता भी गुरमत एड्डी अंबरों उतरी गल नहीं है, ये धरती नाल कह के सदियों के संवाद चो लंघ के आई हुई, इस करके ज़्यादा हंडनसार आ। ये मेरा एक इनू पढ़द्या समझद्या एक विचार बनया, जां कबीर साहब आप तो 2 सदियां पहला होए नामदेव का जयदेव का वार वार जिक्र करते, उन्होंने प्रशंसा करते, वह लगता कि वह किन्ने लोग इन्ने दूर दूर रहिंदे, जोग्राफिकली भी एक दूजे तो किन्ने दूर आ, समय च भी किन्ने दूर आ, वह किन्ने कनैक्टड ने, किन्ना एक दूजे नूं अंडरसटैंड करदे आ, किन्ना एक दूजे का आदर करदे आ। हुण एक चौपाई साहब की लाइन आती है, बाएं गए की लाज अस गोबिंद दास तुहार। हुण सब तो पहले बाणीकारां विच जिहड़े पहले सब तो पुराने आ जयदेव ने, बाबा फरीद ने, तो सिंध के सदना जी ने, तो सदना जी का एक ही शब्द है, तो वो आखिरी लाइन है
ਔਸਰ ਲੱਜਾ ਰੱਖ ਲਓ ਸਦਨਾ ਜਨ ਤੋਰਾ। ਦੂਜੇ ਪਾਸੇ ਬਾਹੇ ਗਏ ਕਿ ਲਾਜ ਅਸ ਗੋਬਿੰਦ ਦਾਸ ਤੁਹਾ, ਬਿਲਕੁਲ ਇੱਕੋ ਜਿਹੀਆਂ ਸਤਰਾਂ ਨੇ। ਅਤੇ ਇਹਦਾ ਮਤਲਬ ਗੁਰਮਤ ਆ ਜਿਹੜੀ ਇਹ ਸਦੀਆਂ ਵਿੱਚੋਂ ਇਹ ਵਿਚਾਰ ਆ ਜਿਹੜਾ ਸੰਵਾਦ 'ਚੋਂ ਲੰਘ ਕੇ ਇਹ ਸਾਡੇ ਤੱਕ ਪਹੁੰਚਦਾ ਹੈ, ਅਤੇ ਅਸੀਂ ਇਸ ਨੂੰ ਇਸ ਤਰ੍ਹਾਂ ਮਾਨਤਾ ਦਿੰਦੇ ਨਹੀਂ ਜਾਂ ਇਸ ਤਰ੍ਹਾਂ ਇਹਨੂੰ ਅਸੀਂ ਅੰਡਰਸਟੈਂਡ ਨਹੀਂ ਕਰਦੇ। ਅਤੇ ਇਕੱਲੀਆਂ ਸਿਮਿਲੈਰਿਟੀਜ਼ ਹੀ ਨਹੀਂ, ਬਹੁਤ ਸਾਰੀਆਂ ਅਸਹਿਮਤੀਆਂ ਵੀ ਨੇ। ਬਾਬੇ ਫਰੀਦ ਦੇ ਸ਼ਲੋਕਾਂ ਦੇ ਵਿੱਚ ਤੀਜੇ ਪਾਤਸ਼ਾਹ ਦੇ ਸ਼ਲੋਕ ਨੇ ਜਿਹੜੇ ਬੜੀ ਸਿੱਧੀ ਸਿੱਧੀ ਅਸਹਿਮਤੀ ਆ ਉਹਨਾਂ ਦੀ, ਅਤੇ ਜਾਂ ਫਿਰ ਉਹਨਾਂ ਨੂੰ ਇਸ ਤਰ੍ਹਾਂ ਇੰਟਰਪ੍ਰੇਟ ਕਰਦੇ ਆ ਕਿ ਆਪਣੇ ਹਿਸਾਬ 'ਚੋਂ ਉਹਨੂੰ ਗੱਲ ਨੂੰ ਲਿਆਉਂਦੇ ਆ। ਗੁਰੂ ਨਾਨਕ ਸਾਹਿਬ ਦੀਆਂ ਬਹੁਤ ਸਾਰੀਆਂ ਅਸਹਿਮਤੀਆਂ ਨੇ ਜਾਂ ਬਹੁਤ ਸਾਰੀਆਂ ਦੂਜਿਆਂ ਦੀਆਂ ਵਿਆਖਿਆਵਾਂ ਨੇ ਕਿ ਬਾਣੀ ਇੱਕ ਕਹਿ ਰਿਹਾ ਪ੍ਰਵਚਨ ਨਹੀਂ ਹੈਗਾ, ਇਹਦੇ ਵਿੱਚ ਡਾਇਲੋਗ ਆ, ਉਹਨਾਂ ਦੀ ਵਿਆਖਿਆ ਆ, ਉਹਨਾਂ ਨਾਲ ਅਸਹਿਮਤੀਆਂ ਨੇ, ਉਹਨਾਂ ਦੇ ਨਵੇਂ ਅਰਥ ਨੇ ਜਾਂ ਉਹਨਾਂ ਦੀਆਂ ਹੋਰ ਤਰ੍ਹਾਂ ਨਾਲ ਇੰਟਰਪ੍ਰਟੇਸ਼ਨਸ ਨੇ। ਅਤੇ ਉਹ ਗੱਲਾਂ ਸਾਨੂੰ ਸਮਝ ਲਈਏ ਤਾਂ ਅਸੀਂ ਥੋੜ੍ਹੇ ਚੰਗੇ ਲੋਕ ਬਣ ਸਕਦੇ ਹਾਂ। ਸਿੰਘ ਸਭਾ ਲਹਿਰ ਦੀਆਂ ਬੜੀਆਂ ਬਰਕਤਾਂ ਹੋਣਗੀਆਂ। ਮੇਰਾ ਪਰਿਵਾਰ ਵੀ ਬੜਾ ਸਿੰਘ ਸਭਿਆ ਦਾ ਪਰਿਵਾਰ ਆ, ਪਰ ਇਹਨੇ ਸਿੱਖੀ ਨੂੰ ਥੋੜ੍ਹਾ, ਮੈਨੂੰ ਜੋ ਤਕਲੀਫ ਦਿੰਦੀ ਹੈ ਗੱਲ, ਇਹ ਕਮਿਊਨਲਾਈਜ਼ ਕਰ ਦਿੱਤਾ, ਇੱਕ ਸਰਤਾ ਬਣਾਉਣ ਦੀ ਕੋਸ਼ਿਸ਼ ਕਰ ਲਈ। ਖਾਸ ਤੌਰ 'ਤੇ ਜਿਵੇਂ ਦਸਾਂ ਪਾਤਸ਼ਾਹਾਂ ਦੀ ਜੋਤ ਵਾਲੀ ਗੱਲ ਆ, ਇਹ ਮੈਨੂੰ ਲੱਗਦਾ ਇਹ ਇਸੇ ਕਮਿਊਨਲ ਸਟੇਟਮੈਂਟ, ਮੈਨੂੰ ਲੱਗਦਾ ਇਟਸ ਨਾਟ ਏ ਰਿਲੀਜੀਅਸ ਸਟੇਟਮੈਂਟ। ਅਤੇ ਇਹਨਾਂ ਗੱਲਾਂ ਨੂੰ ਨਜਿੱਠਣ ਲਈ, ਇਹਨਾਂ ਗੱਲਾਂ ਬਾਰੇ ਗੱਲ ਕਰਨ ਲਈ ਇਹ ਗੱਲ ਵੱਧਦੀ ਵੱਧਦੀ ਇਸ ਕਿਤਾਬ ਤੱਕ ਪਹੁੰਚੀ। ਜਦੋਂ ਕਬੀਰ ਸਾਹਿਬ ਵਾਲਾ ਮੈਂ ਆਰਟੀਕਲ ਲਿਖਿਆ ਤਾਂ ਦੋਸਤਾਂ ਨੂੰ ਲੱਗਦਾ ਸੀ ਜਾਂ ਮੈਨੂੰ ਵੀ ਲੱਗਿਆ ਕਿ ਤਿੰਨ ਮੇਜਰ ਬਾਣੀਕਾਰ ਨੇ, ਵੱਡੇ ਮਾਤਰਾ ਵਿੱਚ ਵੱਡੇ ਬਾਣੀਕਾਰ ਨੇ, ਕਬੀਰ ਸਾਹਿਬ ਤੋਂ ਬਾਅਦ ਨਾਮਦੇਵ ਜੀ, ਰਵਿਦਾਸ ਜੀ। ਫਿਰ ਮੈਂ ਉਹਨਾਂ ਬਾਰੇ ਵੀ ਲਿਖਿਆ, ਉਹਨਾਂ ਨੂੰ ਵੀ ਅੰਡਰਸਟੈਂਡ ਕਰਾਂ। ਸਾਂਝੀ ਗੱਲ ਇਹ ਸੀ ਕਿ ਅਸੀਂ ਗੁਰੂ ਨਾਨਕ ਦੀ ਆਰਤੀ ਦੀ ਬਹੁਤ ਮਹਿਮਾ ਕਰਦੇ ਹਾਂ, ਬਹੁਤ ਬਹੁਤ ਸ਼ਾਨਦਾਰ, ਬਹੁਤ ਵੱਡੇ ਪੱਧਰ ਦੀ ਉਹ ਰਚਨਾ ਹੈ, ਪਰ ਤੁਸੀਂ ਦੇਖੋ ਇਹ ਵੀ ਟ੍ਰੈਡੀਸ਼ਨ ਵਿੱਚ ਪਿਆ। ਕਬੀਰ ਸਾਹਿਬ ਨੇ ਵੀ ਆਰਤੀ ਲਿਖੀ, ਰਵਿਦਾਸ ਮਹਾਰਾਜ ਨੇ ਵੀ ਆਰਤੀ ਲਿਖੀ, ਨਾਮ ਤੇਰੋ ਆਰਤਾ ਮਜਨ ਮਰਾਰੇ, ਇਹ ਰਵਿਦਾਸ ਜੀ ਦੇ। ਪੀਪਾ ਜੀ ਨੇ ਆਰਤੀ ਲਿਖੀ, ਇਸੇ ਤਰ੍ਹਾਂ ਧੰਨਾ ਜੀ ਨੇ ਆਰਤੀ ਲਿਖੀ। ਅਤੇ ਇਹ ਪੰਜ ਆਰਤੀਆਂ ਨੇ ਗੁਰੂ ਗ੍ਰੰਥ ਸਾਹਿਬ ਵਿੱਚ। ਸ਼ਾਮ ਦੇ ਜਦੋਂ ਤੁਸੀਂ ਸ਼ਬਦ ਚਮਕੀ ਸੁਣਦੇ ਹਾਂ ਦਰਬਾਰ ਸਾਹਿਬ ਦੇ ਵਿੱਚ ਰਹਿ ਰਸ ਤੋਂ ਬਾਅਦ, ਉਹ ਸਾਰੇ ਆਰਤੀ ਦੇ ਸਾਰੇ ਸ਼ਬਦ ਪੜ੍ਹੇ ਜਾਂਦੇ ਆ ਕਿ ਇਹ ਇਕੱਲੀ ਵਿਚਾਰ ਦੇ ਪੱਧਰ 'ਤੇ ਨਹੀਂ, ਮਤਲਬ ਫੋਰਮ ਦੇ ਪੱਧਰ 'ਤੇ ਵੀ ਸਾਡੀ ਇੱਕ ਪਿੱਛੇ ਤੋਂ ਚੱਲੀ ਆਉਂਦੀ ਟ੍ਰੈਡੀਸ਼ਨ ਆ। ਅਤੇ ਅਸੀਂ ਕਈ ਵਾਰੀ ਸਾਨੂੰ ਲੱਗਦਾ ਹੁੰਦਾ ਦੁਨੀਆਂ ਸ਼ਾਇਦ ਉਦੋਂ ਤੋਂ ਹੀ ਸ਼ੁਰੂ ਹੋਈ ਜਦੋਂ ਤੋਂ ਸਾਡਾ ਧਰਮ ਬਣਿਆ ਜਾਂ ਸਾਡਾ ਪੈਗੰਬਰ ਆਇਆ, ਪਰ ਇੱਦਾਂ ਹੁੰਦਾ ਨਹੀਂ ਹੈ ਜਿਵੇਂ ਗਰੇਵਾਲ ਸਾਹਿਬ ਨੇ ਵੀ ਕਿਹਾ। ਅਤੇ ਸਿੱਧ ਗੋਸ਼ਟ ਤੁਸੀਂ ਪੜ੍ਹੋ ਅਤੇ ਉਹਦੇ ਵਿੱਚ ਐਲਾਨ ਹੀ ਕਰਦੇ ਗੁਰੂ ਸਾਹਿਬ ਕਿ ਇਹਦੇ ਵਿੱਚ ਇੱਕ ਪਾਸੇ ਸਿੱਧ ਨੇ ਗੋਰਖਿਆ ਅਤੇ ਮਛਿੰਦਰ ਆ, ਲੋਹਾਰੀ ਪਾਇਆ, ਸਿੱਧਾਂ ਦੇ ਨਾਂ ਨੇ ਜਿਹੜੇ ਸਦੀਆਂ 'ਚ ਹੋਏ ਨੇ, ਕੋਈ 10ਵੀਂ ਸਦੀ ਦਾ, ਕੋਈ 11ਵੀਂ ਸਦੀ ਦਾ, ਕੋਈ 12ਵੀਂ ਸਦੀ ਦਾ, ਕੋਈ ਪਿਓ ਆ, ਕੋਈ ਪੁੱਤਰ ਆ, ਕੋਈ ਉਹਦਾ ਚੇਲਾ ਆ। ਇਹ ਦੂਜੇ ਪਾਸੇ ਉਹ ਕਹਿੰਦੇ ਸੰਤ ਸਭਾ ਆ, ਸੰਤ ਮਤਲਬ ਸੰਤ ਭਾ, ਉਹ ਮੈਨੂੰ ਲੱਗਦਾ ਸੰਤ ਸਭਾ ਤੋਂ ਭਾਵ ਗੁਰੂ ਗ੍ਰੰਥ ਸਾਹਿਬ ਦੇ ਸਾਰੇ ਭਗਤ ਨੇ, ਜੇ ਉਹ ਵੀ 5-6 ਸਦੀਆਂ ਵਿੱਚ ਉਹਨਾਂ ਦਾ ਜੀਵਨ ਕਾਲ ਆ। ਉਹਦੇ ਵਿੱਚ ਇੱਕ ਉਕਤੀ ਇੱਕ ਸਤਰ ਆਉਂਦੀ ਆ ਜਿਹੜੀ ਗੁਰੂ ਨਾਨਕ ਸਾਹਿਬ ਉਸ ਸਿੱਧ ਗੋਸ਼ਟ ਦੇ ਲੇਖਕ ਦੇ ਤੌਰ 'ਤੇ ਉਹਦੇ ਮਿਨਟਸ ਆਫ ਮੀਟਿੰਗ ਲਿਖਦੇ ਆ ਜਿਹੜੇ ਸਿੱਧ ਗੋਸ਼ਟ ਦੇ, ਉਹ ਕਹਿੰਦੇ ਆ ਕਿ ਸ਼ਬਦ ਗੁਰੂ ਸੁਰਤ ਧੁਨ ਚੇਲਾ। ਇਹ ਗੁਰੂ ਸਾਹਿਬ ਦੀ ਗੁਰੂ ਨਾਨਕ ਸਾਹਿਬ ਦੀ ਲਾਈਨ ਦੇ ਤੌਰ 'ਤੇ ਅਸੀਂ ਸਥਾਪਿਤ ਕੀਤੀ ਹੋਈ ਲਾਈਨ ਠੀਕ ਕੀਤੀ ਹੋਈ ਆ, ਪਰ ਇਹ ਗੋਰਖ ਬਾਣੀ ਵਿੱਚ ਵੀ ਐਵੇਂ ਲਿਖੀ ਹੋਈ ਕਿ ਸਾਡਾ ਬਹੁਤ ਕੁਛ ਹੋਰੀਜ਼ੋਂਟਲੀ ਵਰਟੀਕਲੀ ਕਿੰਨਾ ਕੁਛ ਕਨੈਕਟਡ ਹੁੰਦਾ, ਜਦੋਂ ਅਸੀਂ ਉਹਨੂੰ ਤੋੜ ਦਿੰਦੇ ਹਾਂ ਤਾਂ ਉਹਨੂੰ ਅਸੀਂ ਕਿੰਨਾ ਛੋਟਾ ਕਰ ਦਿੰਦੇ ਹਾਂ, ਅਤੇ ਆਪਣੇ ਅਸਲ ਵਿੱਚ ਉਹਦੇ ਨਾਲ ਅਸੀਂ ਆਪਣੇ ਆਪ ਨੂੰ ਵੀ ਐਕਸਕਲੂਸਿਵ ਕਰ ਲੈਂਦੇ ਹਾਂ ਜਾਂ ਛੋਟੇ ਕਰ ਲੈਂਦੇ ਹਾਂ। ਅਤੇ ਕਿਤਾਬ ਬਾਰੇ ਤਾਂ ਮੈਂ ਇੰਨੀਆਂ ਠੀਕ ਗੱਲਾਂ ਕਰਨੀਆਂ ਚਾਹੁੰਦਾ ਸੀ, ਅਤੇ ਫਿਰ ਉਹ ਗੱਲ ਵਧੀ ਇਹ ਹੋ ਗਈ ਕਿ ਮੈਨੂੰ ਥੋੜ੍ਹਾ ਤਿੰਨਾਂ ਬਾਰੇ ਲਿਖਣ ਤੋਂ ਬਾਅਦ ਥੋੜ੍ਹਾ ਭੁੱਸ ਵੀ ਪੈ ਗਿਆ ਕਿ ਮੈਂ ਬਾਕੀ 12 ਨੂੰ ਵੀ ਥੋੜ੍ਹਾ ਪੜ੍ਹਾਂ, ਭਾਵੇਂ ਉਹਨਾਂ ਦਾ ਇੱਕੋ ਹੀ ਸ਼ਬਦ ਆ, ਉਹ ਮੈਨੂੰ ਕਿਵੇਂ ਅੰਡਰਸਟੈਂਡ ਮੈਂ ਕਰਦਾ। ਉਹ ਫਿਰ ਮੈਨੂੰ ਫਿਰ ਲੱਗਿਆ ਕਿ ਮੈਂ ਉਹ ਵੀ ਉਹਨਾਂ ਬਾਰੇ ਆਰਟੀਕਲ ਵੀ ਲਿਖਾਂ, ਅਤੇ 14 ਬਾਰੇ ਲਿਖ ਕੇ ਕਿਤਾਬ ਛੱਪਣੀ ਚਲੇ ਗਏ। ਅਤੇ ਇੱਕ ਭਗਤ ਨੇ ਸੂਰਦਾਸ, ਜਿਹੜੇ ਗੁਰੂ ਨਾਨਕ ਤੋਂ ਬਾਅਦ ਹੋਏ, ਬਾਕੀ ਸਾਰੇ ਪਹਿਲਾਂ ਹੋਏ, ਅਤੇ ਉਹ 5ਵੇਂ ਪਾਤਸ਼ਾਹ ਦੇ ਸਮਕਾਲੀ ਨੇ, ਅਤੇ ਉਹਨਾਂ ਦੀ ਇੱਕ ਸਤਰ ਆ ਗੁਰੂ ਗ੍ਰੰਥ ਸਾਹਿਬ, ਸਿਰਫ ਇੱਕ ਸਤਰ ਜਾਂ ਡੇਢ ਸਤਰ। ਅਤੇ ਉਹ ਜਦੋਂ ਕਿਤਾਬ ਦਾ ਖਰੜਾ ਬਣ ਗਿਆ ਅਤੇ ਸਾਰੀਆਂ ਉਹਨਾਂ ਦੀਆਂ ਪੇਂਟਿੰਗ ਲੱਗ ਗਈਆਂ ਸਿਧਾਰਥ ਜੀ ਦੀਆਂ, ਅਤੇ ਉਹਨੇ ਲਿਖਿਆ, ਕਹਿੰਦੇ ਯਾਰ 14 ਨੇ, 15ਵਾਂ ਕਿੱਥੇ ਗਿਆ, ਤੂੰ ਸੂਰਦਾਸ ਬਾਰੇ ਨਹੀਂ ਲਿਖਿਆ। ਅਤੇ ਮੈਂ ਕਿਹਾ ਜੀ ਕਿ ਉਹ, ਮੈਂ ਉਦੋਂ ਵੈਨਕੂਵਰ ਬੈਠਾ ਸੀ, ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਜੀ ਕਿ ਉਹ ਡੇਢ ਹੀ ਸਤਰਿਆ ਅਤੇ ਮੈਨੂੰ ਲੱਗਿਆ ਨਹੀਂ ਤਾਂ ਮੈਂ ਕੀ ਲਿਖੂੰਗਾ। ਅਤੇ ਉਹਨੇ ਸਿੱਧੇ ਤੌਰ 'ਤੇ ਤਾਂ ਨਹੀਂ ਕਿਹਾ, ਸਿੱਧੇ ਤੌਰ 'ਤੇ ਕਿਹਾ ਕਿ ਤੂੰ ਫਿਰ ਬਾਣੀ ਦਾ ਲੇਖਕ ਟੱਟੂ ਦਾ ਜਾਂ ਜੇ ਡੇਢ ਸਤਰ ਤੂੰ ਪੜ੍ਹ ਕੇ ਡੇਢ ਪੇਜ ਨਹੀਂ ਲੈ ਸਕਦਾ। ਅਤੇ ਇਹ ਫਿਰ
ਤੇ ਉਹ ਕਹਿੰਦੇ ਮੈਂ ਇਹਦੀ ਪੇਂਟਿੰਗ ਵੀ ਬਣਾਈ ਆ, ਸਕੈਚ ਵੀ ਬਣਾਇਆ, ਤੇ ਤੂੰ ਮਤਲਬ 150 ਸਫ਼ਾ ਨਹੀਂ ਲੈ ਸਕਦਾ। ਉਹ ਫਿਰ ਉਸੇ ਰਾਤ ਮੈਂ ਲੈ ਕੇ ਉਹਨੂੰ ਮੇਲ ਕਰਾਇਆ ਪ੍ਰਿੰਟਰ ਨੂੰ ਤੇ ਉਹ ਛਪਿਆ। ਤੇ ਦੋ ਬਾਣੀ ਕਾਰਾਂ ਬਾਰੇ ਮੈਨੂੰ ਝਿਜਕ ਸੀ ਵਿੱਚ ਵਿਚਾਲੀ ਕਿ ਮੈਂ ਇਹਨਾਂ ਬਾਰੇ ਸ਼ਾਇਦ ਨਹੀਂ ਲਿਖ ਸਕਦਾ। ਇੱਕ ਸੀ ਮੈਨੂੰ ਸੀ ਕਿ ਬਾਬਾ ਫਰੀਦ ਬਾਰੇ ਮੈਂ ਕੀ ਲਿਖੂੰ, ਕਿਉਂਕਿ ਫਰੀਦ ਬਾਬਾ ਜੀ ਬਹੁਤ ਮਰਿਆਦਾਵਾਦੀ ਨੇ ਅਤੇ ਜਿਹੜੀਆਂ ਚੀਜ਼ਾਂ ਨੂੰ ਗੁਰੂ ਸਾਹਿਬ ਜਿਸ ਤਰ੍ਹਾਂ ਦੀ ਮਰਿਆਦਾ ਨੂੰ ਨਿਗੇਟ ਕਰਦੇ ਆ ਜਾਂ ਇੰਟਰਪ੍ਰੇਟ ਕਰਦੇ ਆ, ਬਾਬਾ ਫਰੀਦ ਉਹਦੀ ਕੜਾਈ ਨਾਲ ਪਾਲਣਾ ਦੀ ਗੱਲ ਕਰਦੇ ਆ। ਦੂਜਾ ਸੀ ਧੰਨਾ ਜੀ, ਉਹ ਵੈਸੇ ਤਾਂ ਜੱਟ ਹੋਣ ਕਰਕੇ ਮੈਨੂੰ ਉਹਨਾਂ ਲਿਹਾਜ ਹੋਣੀ ਚਾਹੀਦੀ ਸੀ ਪਰ ਹੈ ਨਹੀਂ ਸੀ, ਅਤੇ ਮੈਨੂੰ ਲੱਗਦਾ ਸੀ ਕਿ ਇਹ ਤਾਂ ਕੋਈ ਪਰਮਾਰਥ ਦੀ ਗੱਲ ਹੀ ਨਹੀਂ ਕਰਦੇ, ਤਾਂ ਗਊਆਂ ਮੱਝਾਂ ਮੰਗੀ ਜਾਂਦੇ ਆ, ਭੈਸਲਵੇਰੀ ਮੰਗੀ ਜਾਂਦੇ ਆ ਜਾਂ ਜੋਤੀ ਕੱਪੜੇ ਮੰਗੀ ਜਾਂਦੇ ਆ, ਵੀ ਕੋਈ ਬੜੀ ਜਟਕਾ ਜਿਹੀ ਗੱਲ ਆ। ਅਤੇ ਪਰ ਉਹਨੂੰ ਵੀ ਜਦੋਂ ਸਮਝਣ ਦੀ ਗੱਲ ਤੁਰੀ ਤਾਂ ਪਤਾ ਇਹ ਲੱਗਾ ਕਿ ਇਹ ਬੇਸ ਬੁਨਿਆਦੀ ਚੀਜ਼ਾਂ ਨੇ, ਇਹਨਾਂ ਤੋਂ ਬਿਨਾਂ ਤੁਸੀਂ ਪਰਮਾਰਥ ਦੀ ਜਾਂ ਹੋਰ ਗੱਲਾਂ ਕਰ ਨਹੀਂ ਸਕਦੇ, ਇਹ ਪ੍ਰਿਲਿਮਨਰੀ ਚੀਜ਼ਾਂ ਨੇ, ਇਹ ਜ਼ਰੂਰੀ ਨੇ। ਅਤੇ ਉਹ ਸ਼ਾਇਦ ਪੜ੍ਹ ਕੇ ਜਿਹੜੇ ਸਾਡੇ ਖੱਬੇ ਪੱਖੀ ਮਿੱਤਰ ਨੇ ਉਹਨਾਂ ਨੂੰ ਚੰਗੀ ਲੱਗੂਗੀ ਉਹ ਗੱਲ। ਅਤੇ ਇਸ ਤਰ੍ਹਾਂ ਇਹ ਚੱਲਦੀ ਚੱਲਦੀ ਇਹ ਕਿਤਾਬ ਤੱਕ ਗੱਲ ਪਹੁੰਚੀ।